35 साल बाद विछड़े माँ पुत दियां भावुक तस्वीर देख के तुहाडा भी दिल पसीज जाएगा। देखो उस माँ नूं जिहड़ी जिहदा कि 35 साल पहलों पुत गया सी किते, लेकिन अज हुण 35 साल बाद उहनूं मिलिया आया कि जिहनूं देख के उसका दुखड़ा जिहड़ा गाया ਉਹਦਾ ਰੋਣਾ ਜਿਹੜਾ ਉਹ ਸੰਭਾਲਿਆ ਨਹੀਂ ਜਾ ਰਿਹਾ ਕਿ ਦੇਖੋ ਕਿਸ ਤਰ੍ਹਾਂ ਮਾਂ। ਔਰ ਬੜੇ ਸੱਜਣਾ ਮਿੱਤਰਾਂ ਦੇ ਕੁਐਸਚਨ ਸੀਗੇ ਕਿ ਇਹ ਇਦਾਂ ਦੀ ਕੀ ਕਹਾਣੀ ਹੋਈ ਕਿ ਤੁਹਾਡਾ 35 ਸਾਲ ਦਾ ਵਿਛੋੜਾ ਪਿਆ, ਤੇ ਬੜੇ ਜਾਣਿਆਂ ਦੇ ਮਨ ਦੇ ਵਿੱਚ ਕੁਐਸਚਨ ਸੀਗੇ। ਉਹ ਦਰਅਸਲ ਬਹੁਤ ਲੰਬੀ ਤੇ ਇੱਕ ਇਮੋਸ਼ਨਲ ਜਿਹੜੀ ਸਟੋਰੀ ਹੈ ਮੈਂ ਸਾਂਝੀ ਕੀਤੀ ਤੁਹਾਡੇ ਨਾਲ, ਅੱਜ ਮੈਂ ਸਾਂਝੀ ਕਰਨ ਜਾ ਰਿਹਾ ਕਿ ਮੈਂ 6 ਮਹੀਨਿਆਂ ਦੀ ਸੀ ਜਦੋਂ ਮੇਰੇ ਫਾਦਰ ਸਾਹਿਬ ਦੀ ਮੌਤ ਹੋ ਗਈ ਹਰਿਆਣੇ ਦੇ ਵਿੱਚ। ਹਰਿਆਣਾ ਉੱਥੇ ਮੇਰੇ ਦਾਦੀ ਦਾਦਾ ਜੀ ਜੋਬ ਕਰਦੇ ਸੀਗੇ ਹਰਿਆਣਾ ਪੁਲਿਸ ਦੇ ਵਿੱਚ। ਤਾਂ ਮੇਰੇ ਫਾਦਰ ਸਾਹਿਬ ਦੀ ਮੌਤ ਤੋਂ ਬਾਅਦ ਮੇਰੇ ਨਾਨਕਾ ਪਰਿਵਾਰ ਜਾਂ ਮੇਰੇ ਦਾਦਕਾ ਪਰਿਵਾਰ ਦਾ ਆਪਸ ਦੇ ਵਿੱਚ ਪਤਾ ਨਹੀਂ ਕੀ ਸਮਝੌਤਾ ਹੋਇਆ ਜਾਂ ਜੋ ਕੁਛ ਵੀ ਹੈ ਸਮਾਜਿਕ ਕ੍ਰਿਤੀਆਂ ਦੇ ਕਾਰਨ, ਮੇਰੀ ਮਾਂ ਨਾਲੋਂ ਮੈਂ 2-3 ਸਾਲ ਦਾ ਸੀ ਜਦੋਂ ਮੈਨੂੰ ਵਿਛੋੜਿਆ ਗਿਆ। ਮੇਰੀ ਮਾਂ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਮੈਨੂੰ ਛੱਡ ਕੇ ਜਾਣਾ ਪਿਆ, ਦੂਰ ਹੋ ਗਈ ਮੇਰੀ ਮਾਂ ਮੇਰੇ ਕੋਲੋਂ। ਤਾਂ ਮੈਂ 10ਵੀਂ ਤੱਕ ਮੇਰੇ ਦਾਦੀ ਦਾਦੇ ਨੇ ਮੇਰੀ ਪਰਵਰਿਸ਼ ਕੀਤੀ। ਰਿਟਾਇਰਮੈਂਟ ਹੋਣ ਤੋਂ ਬਾਅਦ ਅਸੀਂ ਸਿੱਧੇ ਪੰਜਾਬ ਇੱਥੇ ਕਾਦੀਆਂ ਦੇ ਵਿੱਚ ਆ ਕੇ ਵਸੇ। ਤਾਂ ਮੇਰੀ ਦਾਦੀ ਦਾਦੇ ਨੇ ਮੈਨੂੰ ਪਾਲਿਆ। 10ਵੀਂ ਦੇ ਵਿੱਚ ਜਦੋਂ ਮੈਂ ਸੀ ਉਦੋਂ ਮੇਰੀ ਦਾਦੀ ਜੀ ਦੀ ਮੌਤ ਹੋ ਗਈ। 10ਵੀਂ ਤੱਕ ਮੈਂ ਆਪਣੇ ਦਾਦੀ ਦਾਦੇ ਨੂੰ ਆਪਣਾ ਪੇਰੈਂਟਸ ਸਮਝਦਾ ਰਿਹਾ ਕਿ ਮੇਰੇ ਮਾਤਾ ਪਿਤਾ ਉਹੀ ਹਨ। ਉਸ ਤੋਂ ਉਪਰੰਤ ਦਾਦੀ ਜੀ ਦੀ ਮੌਤ ਤੋਂ ਬਾਅਦ ਜਦੋਂ ਮੈਂ ਘਰ ਦੇ ਵਿੱਚ ਆਪਣਾ ਮੈਂਟੇਨ ਕਰਨਾ ਸ਼ੁਰੂ ਕੀਤਾ ਘਰ ਦੀ ਸਾਫ਼ ਸਫਾਈ, ਤਾਂ ਮੈਨੂੰ ਉਹਦੇ ਵਿੱਚੋਂ ਐਲਬਮਸ ਲੱਭੀਆਂ ਮੇਰੇ ਮੰਮੀ ਡੈਡੀ ਦੇ ਵਿਆਹ ਦੀਆਂ। ਤਾਂ ਉਸ ਸਮੇਂ ਮੈਂ ਆਪਣੇ ਫਾਦਰ ਸਾਹਿਬ ਨੂੰ ਦਾਦਾ ਜੀ ਨੂੰ ਪੁੱਛਿਆ ਕਿ ਇਹ ਐਲਬਮ ਕਿਹਦੀ ਹੈ। ਤਾਂ ਫਿਰ ਉਹਨਾਂ ਨੇ ਦੱਸਿਆ ਕਿ ਇਹ ਤੇਰੇ ਮੰਮੀ ਡੈਡੀ ਸੀ ਜਿਨ੍ਹਾਂ ਦੀ ਐਕਸੀਡੈਂਟ ਕਾਰਨ ਮੌਤ ਹੋ ਗਈ, ਤਾਂ ਅਸੀਂ ਤੈਨੂੰ ਇਹ ਚੀਜ਼ ਅੱਜ ਤੱਕ ਨਹੀਂ ਦੱਸੀ। ਉਹਨਾਂ ਨੇ ਵੀ ਉਦੋਂ ਇਹ ਨਹੀਂ ਦੱਸਿਆ ਕਿ ਤੇਰੀ ਮਾਂ ਹੈ, ਉਹਨਾਂ ਨੇ ਇਹੀ ਕਿਹਾ ਕਿ ਤੇਰੇ ਪੇਰੈਂਟਸ ਦੀ ਡੈਥ ਹੋ ਗਈ ਸੀ ਐਕਸੀਡੈਂਟ ਦੇ ਵਿੱਚ। ਤਾਂ ਉਸ ਤੋਂ ਉਪਰੰਤ ਜਦੋਂ ਮੈਂ ਹੋਰ ਥੋੜ੍ਹਾ ਜਵਾਨ ਹੋਇਆ ਮੈਚੋਰ ਹੋਇਆ ਤਾਂ ਮੇਰੇ ਦਾਦਾ ਜੀ ਦੀ ਡੈਥ ਹੋ ਗਈ। ਤਾਂ ਮੈਨੂੰ ਜਦੋਂ ਤੱਕ ਪਤਾ ਲੱਗਿਆ ਕਿ ਮੇਰੀ ਮਾਂ ਇਸ ਦੁਨੀਆ 'ਤੇ ਹੈ ਜਿਹੜੀ ਮੈਨੂੰ ਛੱਡ ਕੇ ਗਈ ਸੀ, ਉਦੋਂ ਤੱਕ ਜਿਹੜੇ ਇਸ ਰਾਜ ਨੂੰ ਜਾਣਦੇ ਸੀ ਮੇਰੇ ਦਾਦੀ ਦਾਦਾ ਜੀ ਮੇਰੇ ਤਾਈ ਤਾਇਆ ਜੀ, ਉਹ ਇਸ ਦੁਨੀਆ ਤੋਂ ਜਾ ਚੁੱਕੇ ਸੀ ਜਿਹੜੇ ਰਾਜ ਇਸ ਨੂੰ ਜਾਣਦੇ ਸੀ। ਤਾਂ ਅਚਾਨਕ ਮੈਨੂੰ ਇਹ ਬੜਾ ਦੁੱਖ ਹੋਣਾ ਕਿ ਮੇਰੀ ਮਾਂ ਹੈ ਪਤਾ ਨਹੀਂ ਕਿਹੜੀ ਜਗ੍ਹਾ ਕਿੱਥੇ ਹੋਏਗੀ ਕਿੱਦਾਂ ਹੋਵੇਗੀ, ਮੇਰੇ ਮਨ ਦੇ ਵਿੱਚ ਤਾਂਘ ਸੀ। ਤਾਂ ਹੁਣ ਅਚਾਨਕ ਜਿਹੜਾ ਫਲੱਡ ਆਇਆ ਸੀਗਾ ਹੜ੍ਹ ਪੀੜਤਾਂ ਵਾਸਤੇ, ਅਸੀਂ ਸੇਵਾ ਕਰਨ ਵਾਸਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸੀ, ਖਾਲਸਾ ਏਡ ਵੱਲੋਂ ਆਪਣੀ ਭਾਈ ਕਨੱਈਆ ਜੀ NGO ਵੱਲੋਂ ਉੱਥੇ ਸੇਵਾ ਨਿਭਾ ਰਹੇ ਸੀ। ਤਾਂ ਅਚਾਨਕ ਮੇਰੀ ਭੂਆ ਜੀ ਦਾ ਫੋਨ ਮੈਨੂੰ ਆਉਂਦਾ ਹੈ ਕਿ ਬੇਟਾ ਕਿੱਥੇ ਹੈ ਕੀ ਕਰ ਰਿਹਾ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪਟਿਆਲੇ ਹਾਂ, ਅਤੇ ਉਹਨਾਂ ਦੇ ਮੂੰਹ 'ਚੋਂ ਅਚਾਨਕ ਆਵਾਜ਼ ਆਉਂਦੀ ਹੈ ਜੋ ਅੱਜ ਤੱਕ ਬੰਦ ਰਹੀ ਕਿ ਬੇਟਾ ਤੇਰੇ ਨਾਨਕੇ ਇੱਧਰ ਹੀ ਸਾਈਡ ਸ਼ਾਇਦ ਹੈ ਪਟਿਆਲੇ ਜ਼ਿਲ੍ਹੇ ਦੇ ਵਿੱਚ। ਤਾਂ ਮੈਂ ਬਹੁਤ ਹੈਰਾਨ ਹੋਇਆ ਕਿ ਮੈਂ ਉਹਨਾਂ ਨੂੰ ਪੁੱਛਿਆ ਕਿ ਪਲੀਜ਼ ਦੱਸੋਗੇ ਪਿੰਡ ਕਿਹੜਾ ਆ। ਤਾਂ ਮੈਂ ਉਹਨਾਂ ਨੂੰ ਪਿੰਡ ਪੂਰੀ ਤਰ੍ਹਾਂ ਯਾਦ ਨਹੀਂ ਸੀ, ਉਹਨਾਂ ਨੇ ਪਿੰਡ ਦਾ ਨਾਂ ਲਿਆ ਬੋਹੜਪੁਰ। ਤਾਂ ਮੇਰੇ ਇੱਕ ਤਾਇਆ ਜੀ ਸੀ, ਉਹਨਾਂ ਨੂੰ ਮੈਂ ਪੁੱਛਿਆ ਕਿ ਮੈਂ ਉਸ ਪਿੰਡ ਦੇ ਵਿੱਚ ਜਾਣਾ ਚਾਹੁੰਦਾ। ਮੈਂ ਉਸ ਪਿੰਡ ਦੇ ਵਿੱਚ ਗਿਆ, ਪਿੰਡ ਦੇ ਵਿੱਚ ਜਾ ਕੇ ਜਦੋਂ ਮੈਂ ਫਾਇੰਡ ਆਊਟ, ਕਿਉਂਕਿ ਮੈਨੂੰ ਨਾਂ 'ਤੇ ਕੁਛ ਨਹੀਂ ਸੀ ਯਾਦ ਆਪਣੇ ਨਾਨਾ ਜੀ ਦਾ ਨਾਨੀ ਜੀ ਦਾ ਕੋਈ ਵੀ ਕਲਿਊ ਨਹੀਂ ਸੀ ਯਾਦ, ਤਾਂ ਮੈਂ ਆਪਣੇ ਤਾਇਆ ਜੀ ਨੂੰ ਫੋਨ ਕੀਤਾ ਕਿ ਪਲੀਜ਼ ਮੈਨੂੰ ਕੁਛ ਨਾ ਕੁਛ ਦੱਸੋ ਜਿਹਦੇ ਨਾਲ ਮੈਂ ਆਪਣੇ ਨਾਨਕੇ ਪਰਿਵਾਰ ਨੂੰ ਲੱਭ ਸਕਾਂ। ਤਾਂ ਉਹਨਾਂ ਨੇ ਦੱਸਿਆ ਕਿ ਤੇਰੇ ਨਾਨਾ ਜੀ ਦੀ ਜਿਹੜੀ ਪੈਰਾਲਾਈਜ਼ ਦੇ ਨਾਲ ਜਿਹੜਾ ਉਹ ਮੂੰਹ ਵਿੰਗਾ ਹੋ ਗਿਆ ਸੀ, ਮੈਂ ਦੇਖਿਆ ਸੀ ਉਹਨਾਂ ਨੂੰ। ਤਾਂ ਉਸ ਪਿੰਡ ਦੇ ਵਿੱਚ ਮੈਂ ਕਿਸੇ ਬਜ਼ੁਰਗ ਨੂੰ ਪੁੱਛਿਆ ਕਿ ਤੁਹਾਡੇ ਪਿੰਡ ਦੇ ਵਿੱਚ ਕਿਸੇ ਨੂੰ ਪੈਰਾਲਾਈਜ਼ ਨਾ 10 ਸਾਲ ਪਹਿਲਾਂ ਜਾਂ 5 ਸਾਲ ਪਹਿਲਾਂ ਜਾਂ ਪ੍ਰੈਜ਼ੈਂਟ ਕੋਈ ਬਜ਼ੁਰਗ ਹੈ। ਤਾਂ ਉਹਨਾਂ ਨੇ ਸਿਰਫ ਇੱਕੋ ਸ਼ਖਸ ਦਾ ਨਾਂ ਲਿਆ, ਪ੍ਰੀਤਮ ਸਿੰਘ, ਜੋ ਮੇਰੇ ਨਾਨਾ ਜੀ ਸੀ। ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਸ਼ਾਇਦ ਮੈਂ ਪਹੁੰਚ ਚੁੱਕਿਆ ਸਹੀ ਜਗ੍ਹਾ 'ਤੇ। ਤਾਂ ਜਦੋਂ ਮੈਂ ਉਸ ਘਰ ਦੇ ਵਿੱਚ ਪਹੁੰਚਿਆ, ਦਰਵਾਜ਼ਾ ਖੜਕਾਇਆ, ਇੱਕ ਬਜ਼ੁਰਗ ਨਿਕਲੇ ਨੇ ਬਾਹਰ, ਸ਼ਾਇਦ ਉਹ ਮੇਰੇ ਨਾਨੀ ਸੀ। ਤਾਂ ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਅੰਦਰ ਗਏ, ਆਪਾਂ ਕਿਹਾ ਤੁਹਾਨੂੰ ਮਿਲਣਾ ਸੀ, ਕਹਿੰਦੇ ਆ ਜਾਓ। ਤਾਂ ਉਹ ਪਾਣੀ ਲੈ ਕੇ ਆਏ ਅਤੇ ਮੈਨੂੰ ਕਹਿੰਦੇ ਕਿ ਮੈਂ ਸ਼ਾਇਦ ਤੈਨੂੰ ਦੇਖਿਆ ਕਿਤੇ ਬੇਟਾ, ਨਾਨੀ ਮੇਰੀ। ਤਾਂ ਉਦੋਂ ਮੇਰੀਆਂ ਅੱਖਾਂ 'ਚ ਹੰਝੂ ਆਏ। ਤਾਂ ਮੈਂ ਉਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੁਹਾਡੇ ਕਿੰਨੇ ਬੱਚੇ ਆ। ਉਹਨਾਂ ਨੇ ਦੱਸਿਆ ਕਿ ਮੇਰੀਆਂ 4 ਬੇਟੀਆਂ 1 ਬੇਟਾ ਆ। ਤਾਂ ਪਹਿਲਾਂ ਉਹ ਥੋੜ੍ਹਾ ਝਿਜਕੇ ਘਬਰਾਏ ਕਿ ਇਹ ਇੰਨੀ ਛਾਣਬੀਣ ਕੌਣ ਕਰ ਰਹੇ ਨੇ, ਅਨਨੋਨ ਪਰਸਨ। ਤਾਂ ਫਿਰ ਉਹਨਾਂ ਨੇ ਦੱਸਿਆ ਕਿ ਹਾਂ, ਮੈਂ ਉਹਨਾਂ ਨੂੰ ਪੁੱਛਿਆ ਕਿ ਕੋਈ ਬੇਟੀ ਤੁਹਾਡੀ ਜਿਨ੍ਹਾਂ ਦੀ ਦੁਬਾਰਾ ਤੁਸੀਂ ਮੈਰਿਜ ਕੀਤੀ ਹੋਏ ਜਾਂ ਉਹਨਾਂ ਦਾ ਹਸਬੈਂਡ ਦੀ ਡੈਥ ਹੋ ਗਈ ਹੋਏ ਦੁਬਾਰਾ ਲਿਆਂਦਾ ਹੋਵੇ। ਤਾਂ ਉਹਨਾਂ ਨੇ ਦੱਸਿਆ ਕਿ ਹਾਂ, 1 ਬੇਟੀ ਸੀ, ਉਹਨੂੰ ਅਸੀਂ ਲੈ ਕੇ ਆਏ ਸੀ, ਉਹਦੇ ਹਸਬੈਂਡ ਦੀ ਡੈਥ ਹੋ ਗਈ ਅਤੇ ਉਹਦਾ 1 ਬੇਟਾ ਸੀਗਾ ਸੋਨੂੰ। ਅਤੇ ਉਦੋਂ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ ਅਤੇ ਮੈਂ ਉੱਠ ਕੇ ਕਿਹਾ ਕਿ ਉਹ ਬਦਨਸੀਬ ਸੋਨੂੰ ਆ ਤੁਹਾਡੇ ਸਾਹਮਣੇ ਖੜ੍ਹਾ। ਅਤੇ ਮੇਰੀ ਨਾਨੀ ਨੇ ਮੈਨੂੰ ਘੁੱਟ ਕੇ ਜੱਫੀ ਪਾਈ। ਉਹ ਇਮੋਸ਼ਨਲ ਸੀਨ ਜਿਹੜਾ ਉਹ ਮੈਂ ਬਿਆਨ ਨਹੀਂ ਕਰ ਸਕਦਾ ਤੁਹਾਡੇ ਨਾਲ,
जो उस समय के हालात बने तो उस दौरान फिर मेरी माँ तक मैं पहुँचया, सारे मैं अपने नानके परिवार का पता चलिया। और उस तो बाद वीडियो जिड़िया सोशल मीडिया से सारिया चैनलों राही तुम देख चुके हो जो जिस तरह मैं अपनी माँ को मिलया। सो मैं अंत दे विच यही कहना चाहुंदा कि माँ प्यो जिहड़ी चीज़ इहो जी है जिहड़ी देखो पिता जिहड़ा आ उह दो हो सकदे ने, पिता दूसरा हो सकदा तीसरा हो सकदा, सिर्फ माँ आ जिहड़ी एंड तक एक रहनी है। और माँ का इहो जिहा रिश्ता जिहड़ा बिना किसी लालच तो हुंदा। सारिआं दा धन्नवाद, सारे जिउंदे वसदे रहो। वाहिगुरू जी का खालसा, वाहिगुरू जी की फतेह।